ਵੇਖਾਂ ਬੁੱਢ ਬਲੇਟ ਹੋਇਆ ਆ ਤੇ ਘਰ ਦੀ ਕੋ ਤੇਲ ਮਾਉਣ ਡਿਆ ਸ਼ਰਮ ਤੇ ਨਹੀਂ ਆਉਂਦੀ सारे हिसाब किताब जो पिछले है ना वो क्लीयर करके तो फिर अगे कोई हिसाब किताब करना फिर तो बड़ा कम खराब हो जाना यार मैं सोचा ही कि अपना कम सिरे चढ़ जूगा कम तो खराब ही है हुण वेखला जा के होर व्याजी व्यूजी फड़ लैने कि है होरां दे ते व्याज ही भरावा बहुत ज़्यादा ने ते ज़्यादा तो है फिर करना की हुण 5-6 रुपये तो थले तो गल ही नहीं करते चल वेखदे आ फिर कमाणी हैगा एक सुनियारा वो थोड़े जे दिंदा पैसे घट व्याजी ਹੈਂ ਸੁਨਿਆਰਾ ਤਾਂ ਹੈਗਾ ਵਾ ਪਰ ਮੈਨੂੰ ਇਹ ਦੱਸਣਾ ਵੀ ਉਹਦੇ ਉੱਥੇ ਗਹਿਣੇ ਰੱਖਣਾ ਕੀ ਆ ਕੋਲ ਦੇ ਆਪਣੇ ਤੇ ਲਾਭ ਨਹੀਂ ਹੈਗਾ ਉਹ ਭਾਬੀ ਨੂੰ ਪੁੱਛ ਲੈਂਦੇ ਹਾਂ ਕੀ ਪਤਾ ਕੋਈ ਨਾ ਕੋਈ ਟੂਮ ਛੱਲਾ ਬਚਾ ਹੀ ਹੋਵੇ ਅੱਗੇ ਵੀ ਤਾਂ ਉਹਦੇ ਰੱਖ ਕੇ ਕੰਮ ਸਾਰੇ ਆ ਹੈਂ ਸਿਰ ਦੇ ਵਾਲਾਂ ਨੂੰ ਪੈਣਾ ਉਹਨੇ ਨਹੀਂ ਪੈਂਦੇ ਜੇ ਪੈਣਾ ਹੁੰਦਾ ਤਾਂ ਪਹਿਲੇ ਵਾਰੀ ਪੈ ਜਾਣਾ ਸੀ ਹੁਣ ਹੀ ਇਦਾਂ ਦੇ ਚੱਲ ਆ ਨੀ ਕੁੜੀਏ ਵੇ ਕਿਸ ਤਰ੍ਹਾਂ ਇਹਨੇ ਖੇਡ ਆਈ ਆ ਹਾਂ ਦੱਸ ਆ ਜਾ ਇਧਰ ਆਣ ਕੇ ਤੇ ਚਾਹ ਪੀ ਲਾ ਆ ਥੋੜਾ ਜਿਹਾ ਗੋਇਆ ਰਹਿ ਗਿਆ ਸੁੱਟਣ ਵਾਲਾ ਪੀ ਲੈਣੀ ਆ ਉੱਥੇ ਰੱਖ ਦੇ ਨੀ ਆ ਜਾ ਪੀ ਲੈ ਚਾਹ ਮੈਂ ਇੱਥੇ ਹੀ ਲੈ ਆਈ ਆ ਆ ਜਾ ਹੁਣ ਨਿਸ਼ਦੈਣੇ ਉੱਥੇ ਹੱਥ ਧੋਲਾ ਹੱਥਾਂ ਨੂੰ ਕੀ ਹੋਇਆ ਚੰਗੇ ਭਲੇ ਹੱਥ ਚੰਗੇ ਨਾ ਪੂਜਦੀ ਆਉਣ ਡਈ ਆ ਤੂੰ ਕਮੀਨ ਨਾ ਕੁਛ ਨਹੀਂ ਹੋ ਗਿਆ ਇਹਨਾਂ ਨੂੰ ਲਿਆ ਫੜਾ ਚਾ ਤੇ ਤੂੰ ਨਹੀਂ ਆਪਣੀ ਚਾ ਲਿਆਂਦੀ ਮੈਂ ਤੈਨੂੰ ਡੀਕ ਡੀਕ ਕੇ ਤੂੰ ਉੱਥੇ ਪੀ ਲਈ ਏ ਚੰਗਾ ਕੋ ਥੋੜੀ ਬਹੁਤੀ ਅਕਲ ਸਿੱਖ ਸ਼ਦੈਣੇ ਤੂੰ ਬਗਾਨੇ ਘਰ ਜਾਣਾ ਏ ਉਤਰੇ ਲਿਬੜੇ ਤੇਰੇ ਹੱਥ ਨੇ ਗੋਏ ਨਾ ਤੂੰ ਪਹਿਲਾਂ ਕਮੀਨ ਨਾ ਮਲਦੀ ਆਈ ਹੁਣ ਆਣ ਕੇ ਛੇਤੀ ਨਾਲ ਚਾਹ ਫੜ ਲਈ ਆ ਨਹੀਂ ਤੈਨੂੰ ਭਲਾ ਕਿੰਨੇ ਕਿਹਾ ਸੀ ਕਿ ਚਾਹ ਲੈ ਆ ਨੇਰੀ ਆਈ ਆ ਕਿ ਚਾਹ ਪੀ ਲਾ ਚਾਹ ਪੀ ਲਾ ਅੱਧੇ ਵਾਧੇ ਤੇ ਮੇਰਾ ਜੇ ਕੰਮ ਕਰਨ ਵਾਲਾ ਪਿਆ ਮੈਂ ਤੇ ਬਾਰ ਬਾਰ ਫਿਰ ਹੱਥ ਹੀ ਧੋਂਦੀ ਰਹੂੰਗੀ ਨਹੀਂ ਕੁੜੀਏ ਥੋੜੀ ਬਹੁਤੀ ਆਪਣੀ ਬੋਲੀ ਸੁਧਾਰ ਐਡੀ ਵੱਡੀ ਤੂੰ ਹੋ ਗਈ ਏ ਕੱਲ ਨੂੰ ਜਾ ਕੇ ਸਹੁਰੇ ਵੀ ਤਰ੍ਹਾਂ ਬੋਲੇਂਗੀ ਨਹੀਂ ਮੈਂ ਤਾਂ ਹਾਰ ਗਈ ਆ ਤੇਰੇ ਨਾਲ ਮੱਥਾ ਮਾਰ ਮਾਰ ਕੇ ਪਰ ਤੇਰੇ ਕੰਨ ਤੇ ਜੂ ਨਹੀਂ ਸਰਕਦੀ ਮਾਤਾ ਤੂੰ ਕਿਉਂ ਹਰ ਵੇਲੇ ਇਹੋ ਜਿਹੀਆਂ ਗੱਲਾਂ ਕਰਦੀ ਰਹਿੰਦੀ ਆ ਸਹੁਰੇ ਮੈਂ ਜਾਣਾ ਨਾ ਤੂੰ ਤੇ ਨਹੀਂ ਨਾ ਜਾਣਾ ਜਦੋਂ ਟਾਈਮ ਆਊਗਾ ਨਾ ਉਦੋਂ ਵੇਖੀ ਜਾਊਗੀ ਆ ਚਾਹ ਪੀਣੀ ਸੀ ਚਾਹ ਦਾ ਹੀ ਮਜ਼ਾ ਮਾਰ ਕੇ ਰੱਖ ਦਿੱਤਾ ਵਾ ਨੀ ਸੋਣੀਏ ਨੀ ਸੋਣੀਏ ਜੀਏ ਨੀ ਸੋਣ ਜਾ ਹੁਣ ਸੋਣ ਜਾ ਹੁਣ ਕੀ ਗੱਲ ਆ ਕੀ ਕਰੀ ਜਾਂਦੀਆਂ ਮਾਵਾਂ ਧੀਆਂ ਕਰਨਾ ਕੀ ਆ ਮੈਂ ਇਹਨੂੰ ਸਵਾਲਣ ਡਈ ਹਾਂ ਅਤੇ ਉਹ ਜਿਹੜਾ ਇਹਨੂੰ ਸੋਣ ਨਹੀਂ ਦਿੰਦਾ ਕਿਉਂ ਬਈ ਬੜਾ ਹੀ ਉਹਨੇ ਸਤਾਇਆ ਵਾ ਚੱਲ ਲਿਆਓ ਮੈਨੂੰ ਫੜਾਓ ਇਹਨੂੰ ਘੜੀ ਇਹਨੂੰ ਨਾ ਚੁੱਕ
जे चुकना तो उन्होंने चुक ओनू खड़ा इन तो मैं संभालनी हाँ तुम भी हद कर दे जे ओनू तो दो ढाई साल हो गए चुकद्या हूं बोली जी इन चुकन ज्यादा जी करता है ये सवेर की सौन सौन कर चल आ जा भरावा तू आ जा हर वारी आके ठाल देना जिन्ना शैतान वा ना ओ जिन्ना कोई शैतान नहीं है चल चाचू को ना मेरे पुत नु शैतान नहीं कहना ओए आ जा आ वेख ला ऐदा करदा ही जदों मैनू बेचारी नु सवाल दी है ना उदों ही आके इनू ठाल दिंदा है ओ भी लाड करदा अपनी भैन दे नाल होर कोई गल नहीं आ लाड लूड कोई नहीं करदा ओने बस इनू तंग करना पे इनू सौण नहीं देना है ना भी वीरा बड़ा ही शैतान आ आओ तंग करदा रहिंदा भैन नु चल सो जा मेरी धी सो जा मेरी धी चल फिर भाभी जी रोटी लियाओ गर्म गर्म भुख बड़ी लगी आ भाभी नु ही कही जाया करेंगी रोटी लियाओ भाभी नु ना दराणी लिया के दही जेड़ी कि मेनू भी बैठी नु पका के खवा दे दस हादी हुई आ हुण ये वाला हीला तो तुही करना आ सुन लो ना तू आप नहीं हीला कीता कोई मैं हीला कीता हुंदा तो तुहानू पता लग ही जाना ही चलो दस दे फिर भी जे कोई हैगी आ ते नहीं भरावा साडे गरीबां लवेंदा कौन आ ले फड़ाओ इधर मेनू फड़ फिर इनू सेवा भी करनी पैनी है ले ढाई सालों तो सेवा ही कर दिया रोटी खानी की तिना जाना ने कावा रोली पाई आ घड़ी मेरी अख लगी ही तुहा मेनू सौन ही नहीं दिता आ फड़ाओ इधर मेर नू मैनू जाओ जाके ते खाओ रोटी चले आ सारी रोटी उठो सरदार जी 10 बज गए आ किन्ना क सोना जे जल सोना दे घड़ी होर नींद बड़ी आई है ना बहु इदा ना करो मैं पिंड जान नू बड़ा ही जी करन दिया मेरा चलो हां चलिए रात ही ड्यूटी लगती रही है नींद आई नींद पूरी कर लेंगे चार पांच घंटे तुम इतने सौ लिया वा उत्थे जावे तो उत्थे भी सौ लिया चाह पानी पी के मैं सारी तेरी गल मारती रहांगी उत्थे सौंदे चंगे लगन फिर गल करांगे जां सौवांगे उत्थे ले अहीं उत्थे बगाने थां जाना वा चलो वा इदां ना करो जाना जरूरी जरूरी मेरा जी बड़ा करन डिया जाण नूं चल फिर हो तैयार नहीं नहीं चाह तो नहीं अजे जी करन दिया पीने घड़ी रोके वीर ओदा फार्म निकले ही भर्ती आले अच्छा दिल तो करन दिया ही भरदा पर आड़ती ने मन ही खट्टा करता यार फार्म निकलिया तो तू आड़ती आले क्यों वेखदा वो किन्ना क खर्चा लग जूगा 5-7 हज़ार रुपया तू भर फार्म कोई गल नहीं कई बार कुछ पता नहीं होंदा बंदा सोचता वा कि बेड़ी डुबन डई आ मगरों तोड़ी मुड़ के तिणके का ही सहारा हो जाता वो गल तो ताड़ी सही आ पर मैं फिर सोचदा हर एक काम ही करजा चुक चुक ही करन डे आ यार एहो जिहा कुछ नहीं सोचीदा हुंदा कम चलना चाहीदा वा बाकी कुछ पता लगता वा तू अपने फार्म भर जिहड़ा तेरे हिस्से का कम ना तू वो कर वो बाकी तू पैसों की परवाह ना कर वो 8-10 हज़ार का तो प्रबंध अं कर ही लवेंगे इन्ने कि नहीं अं आड़ती को मंगन जाना उत्थे तां अपने मोटे लगने आ पैसे इस करके आड़ती वालों आख्या ही तू फार्म भर जिहड़ा तेरे करन वाला काम आ वीर गल 8-10 हज़ार की तो है ही नहीं आ कई बार खड़े पैर ते वड्डी भी देनी पैंदी आ फिर 2 लख लगता वो कितों लैके आना आपां गल ते तेरी विकी बिल्कुल सही आ पैसे तो फिर देने ही पैने आ ते औखे सौखे किते ना किते जुगाड़ कर लांगे तेरी नौकरी लग जानी चाहीदी आ वेख जे तेरी नौकरी लग जे ते मैं भी किड्डे मारना जाके अपने पेक्या ते तेरे लई रिश्ता लैके आ सकदी आ कि साडा मुंडा सरकारी नौकरी लगा आ इन्नी तनखाह होनी आ उहदी ते बड़े टौर दे नाल रिश्ता लैके आ सकदी आ हुण जदों किते ना लईदा अगले पैंदे पुछदे आ मुंडा करदा की आ ते जदों आखदे दा हले ते खेतीबाड़ी आ वेला ही आ ते अगले मुड़ के गाड़ी गल ही नहीं तोरदे नाले तैनूं पता कुड़ियां दे ते अजकल दिनों दिन नखरे वधदे जाण डे आ कोई मनदी नहीं इदां जां ते बाहर नूं भजदियां ही ते जां नौकरी वाला सरकारी मंगदियां
ਸਾਡੇ ਵਰਗੇ ਤਾਂ ਹੈ ਹੀ ਨਹੀਂ ਹੈ ਜਿਹੜੇ ਪੈਲੀ ਬੰਨੇ 'ਤੇ ਮੰਨ ਜਾਣਗੇ ਛੇਤੀ ਨਾ। ਉਹਦੇ ਸਾਡੇ ਹੀ ਭੱਲਿਆਂ ਸਮਿਆਂ 'ਚ ਰਿਸ਼ਤੇ ਹੋ ਗਏ ਆ। ਠੀਕ ਆ ਠੀਕ ਆ, ਬੜੀ ਸੋਹਣੀ ਪੱਗ ਵਾ, ਅਤੇ ਆਹ ਫੜੋ ਸ਼ਰਟ ਅਤੇ ਆਹ ਬਟੂਆ ਫੜੋ ਅਤੇ ਚੱਲੀਏ ਛੇਤੀ। ਠੀਕ ਆ ਜਨਾਬ, ਚਲੋ ਚਲੋ ਆ ਜਾਓ। ਹੁਣ ਮੈਂ ਤਾਂ ਆਪਣੀ ਵਾਹ ਪੇਸ ਪੂਰੀ ਲਾਉਣ ਡਿਆਂ ਭਾਬੀ ਜੀ, ਨਹੀਂ ਯਕੀਨ ਤਾਂ ਟੈਂਕੀ ਤੱਕ ਜਾ ਕੇ ਵੇਖ ਲਓ, ਇੱਕ ਬੰਨੇ ਦੀ ਸੜਕ ਨੀਵੀਂ ਕਰਤੀ ਮੈਂ ਦੌੜ ਲਾ ਲਾ ਕੇ। ਹੁਣ ਨਹੀਂ ਗੱਲ ਪਾਂਡੀ ਕਿਤੇ ਤੇ ਮੈਂ ਦੱਸੋ ਕੀ ਕਰਾਂ। ਕੋਈ ਨੀ ਕੋਈ ਨੀ, ਜੋ ਵੀ ਕਰਮਾਂ 'ਚ ਹੋਇਆ ਨਾ ਮਿਲ ਹੀ ਜਾਣਾ, ਮਿਲ ਹੀ ਜਾਣਾ ਵਾ। ਹਾਂ ਜਦੋਂ ਟਾਈਮ ਹੋਇਆ। ਬੜੇ ਖੁਸ਼ ਹੋਣ ਡਿਓ ਤਿੰਨੇ ਜਾਣੇ, ਮੈਨੂੰ ਵੀ ਕੋਈ ਗੱਲ ਦੱਸ ਦਿਆ ਕਰੋ, ਆਪੋ ਜੀ ਮੁਣ ਮੁਣ ਕਰਦੇ ਰਹਿੰਦੇ ਹੋ, ਕਿਤੇ ਮੈਂ ਵੀ ਤੁਹਾਡੇ 'ਚ ਬਹਿ ਕੇ ਖੁਸ਼ ਹੋ ਲਿਆ ਕਰਾਂ। ਤੇ ਬਹਿ ਜਾਓ ਮੰਮੀ ਜੀ, ਅਸੀਂ ਤੁਹਾਨੂੰ ਕਿਹੜਾ ਮਨਾ ਕੀਤਾ ਆ। ਚੱਲ ਆ ਮੇਰਾ ਪਬਲੀ ਇਹਨਾਂ ਦੇ ਲਾਗੇ, ਕਿਉਂ ਤਾਂ ਅਸੀਂ ਵੀ ਕਿਤੇ ਹਨਾ ਹੱਸ ਖੇਡ ਲਈਏ ਇਹਨਾਂ ਦੇ ਨਾਲ। ਬਸ ਆ ਵਿੱਕੀ ਦੇ ਰਿਸ਼ਤੇ ਦੀ ਗੱਲ ਹੀ ਚੱਲਣ ਡਈ ਸੀ। ਅੱਛਾ ਹਾਂਜੀ, ਇਸੇ ਗੱਲੋਂ ਹੀ ਇਹ ਵੀ ਮਖੌਲ ਕਰਨ ਡਿਆ ਤੇ ਅਸੀਂ ਇਹਨੂੰ ਕਰਨ ਡਏ ਆ। ਭਾਬੀ ਕਹਿਣ ਡਈ ਭਰਤੀ ਹੋ ਜਾ ਨੌਕਰੀ ਤੇ ਲੱਗ ਜਾ, ਮੈਂ ਵੀ ਪੇਕਿਆਂ ਤੋਂ ਵਧੀਆ ਰਿਸ਼ਤਾ ਲਿਆ ਕੇ ਦਵਾਂ। ਉਹ ਮੈਂ ਹਾਂ ਮੈਂ ਤਾਂ ਹੁਣ ਸੜਕਾਂ ਨੀਵੀਆਂ ਕਰਤੀਆਂ ਦੌੜ ਲਾ ਲਾ ਕੇ, ਹੁਣ ਨਹੀਂ ਭਰਤੀ ਵਾਲੇ ਲੈਣ ਦੇ, ਦੱਸੋ ਮੈਂ ਇਹਦੇ 'ਚ ਕੀ ਕਰਾਂ। ਚੱਲ ਇਹ ਕਿਹੜਾ ਕੰਮ ਮਾੜਾ ਆ, ਇਹ ਵੀ ਕੰਮ ਬੜਾ ਵਧੀਆ ਆ। ਉਹ ਕੰਮ ਤੇ ਮਾਤਾ ਬੜਾ ਵਧੀਆ ਵਾ, ਪਰ ਲੋਕਾਂ ਦੀ ਸੋਚ ਨਹੀਂ ਨਾ ਇਸ ਹਿਸਾਬ ਦੀ ਰਹਿ ਗਈ। ਲੋਕਾਂ ਦੇ ਤਾਂ ਦਿਮਾਗ ਦੇ ਵਿੱਚ ਨਾ ਇਸ ਵੇਲੇ ਜਾਂ ਤਾਂ ਬਾਹਰ ਦਾ ਭੂਤ ਸਵਾਰ ਆ ਅਤੇ ਜਾਂ ਫਿਰ ਨੌਕਰੀ ਵਾਲੇ ਦਾ। ਲੋਕ ਇਹ ਨਹੀਂ ਸੋਚਦੇ ਉਹ ਜ਼ਮੀਨਾਂ ਹੋਣਗੀਆਂ ਤਾਂ ਫਿਰ ਹੀ ਢਿੱਡ ਵਿੱਚ ਕੁਛ ਪਾਵਾਂਗੇ। ਪੈਸੇ ਦੇ ਨਾਲ ਅਸੀਂ ਖਰੀਦ ਸਾਰਾ ਕੁਝ ਸਕਦੇ ਹਾਂ, ਪਰ ਪੈਸੇ ਦੇ ਨਾਲ ਉਗਾ ਤਾਂ ਨਹੀਂ ਨਾ ਸਕਦੇ, ਉਹ ਤਾਂ ਜ਼ਮੀਨ ਵਿੱਚੋਂ ਹੀ ਉੱਗਣਾ ਵਾ। ਬਸ ਇਸੇ ਚੀਜ਼ ਦਾ ਫਰਕ ਪੈਂਦਾ ਜਾਣ ਡਿਆ ਵਾ। ਮੈਂ ਤਾਂ ਕਦੀ ਕਦੀ ਇਹ ਸੋਚਦਾ ਹੁੰਦਾ ਵਾਂ ਕਿ ਜਿੱਦਾਂ ਦੀ ਹੁਣ ਕੁੜੀਆਂ ਦੀ ਸੋਚ ਹੋ ਗਈ ਆ, ਇਸ ਹਿਸਾਬ ਨਾਲ ਤੇ ਆਪਣੇ ਪੰਜਾਬ ਦੇ ਮੁੰਡੇ ਤੇ ਗਾਂਗਾਂ ਕੁਆਰੇ ਰਹਿ ਜਾਣੇ ਨੇ। ਤੇ ਕੁੜੀਆਂ ਦੀ ਕਿਉਂ, ਮੁੰਡਿਆਂ ਦੀ ਸੋਚ ਵੀ ਤੇ ਇਹੋ ਹੀ ਆ ਕਿ ਬਾਹਰ ਹੀ ਜਾਣਾ ਆ, ਬਸ ਬਾਹਰ ਹੀ ਜਾਣਾ ਆ। ਸਹੀ ਗੱਲ ਆ, ਉਹੋ ਹੀ ਨਾ, ਇੱਥੇ ਕੰਮ ਕਰਕੇ ਕੋਈ ਰਾਜੀ ਨਹੀਂ ਆ। ਬਾਹਰ ਜਾ ਕੇ ਮੁੜ ਕੇ ਜਦੋਂ ਚੱਲ ਜਾਂਦੇ ਨੇ ਫਿਰ ਉਹ ਹੀ ਫੋਨ ਕਰ ਕਰਕੇ ਕਹਿਣਗੇ ਉਹ ਭਰਾਵਾ ਇੱਥੇ ਨਾ ਆਇਓ, ਇੱਥੇ ਬੜਾ ਕੰਮ ਕਰਨਾ ਪੈਂਦਾ ਜੇ। ਮਿਹਨਤ ਤੇ ਹਰ ਜਗ੍ਹਾ ਕਰਨੀ ਪੈਣੀ ਆ, ਤੇ ਜਿਹੜਾ ਮਿਹਨਤੀ ਬੰਦਾ ਨਾ ਉਹਨੂੰ ਤੇ ਹਰ ਕੰਮ ਦੇ ਵਿੱਚ ਮਿਹਨਤ ਲੱਭਦੀ ਆ ਤੇ ਪੈਸਾ ਕਮਾ ਸਕਦਾ, ਤੇ ਜਿਹੜਾ ਵਿਹਲਾ ਬੰਦਾ ਵਾ ਉਹਨੂੰ ਹਰ ਕੰਮ ਦੇ ਵਿੱਚ ਕੁੱਖ ਨਹੀਂ ਮਿਲਦਾ। ਹਾਂ ਨਾਲੇ ਜਿੱਥੇ ਜਾਣਾ ਕੰਮ ਤੇ ਕਰਨਾ ਹੀ ਪੈਣਾ ਆ, ਹੋਰ ਵਿਹਲਿਆਂ ਤੋਂ ਰੋਟੀ ਮਿਲਣੀ ਨੀ ਗੀ। ਮੰਮੀ ਜੀ ਤੁਸੀਂ ਕਿੱਧਰੋਂ ਆਏ ਆ? ਨਹੀਂ ਪਹਿਲਾਂ ਤਾਂ ਇਹਨੂੰ ਫੜ ਹਾਂ ਆ, ਰੋਣ ਡਈ ਆ, ਫਿਰ ਤੈਨੂੰ ਮੈਂ ਦੱਸਦੀ ਆ ਵੀ ਮੈਂ ਕਿੱਥੇ ਗਈ ਹਾਂ। ਆ ਨੀ ਤੂੰ ਵੀ ਹਾਂ, ਫਿਰ ਤੁਰ ਕੇ ਆਈ ਆ ਤੇ ਹੁਣ ਰੋਣ ਡਿਆ ਕਿ ਚੱਲ ਨਹੀਂ ਨਾ ਗਈ ਹਾਂ ਆਪਾਂ ਲੈ ਕੇ ਘਰ 6-7 ਲੱਖ ਦੀ ਲਈ ਉਹਨਾਂ ਗੱਡੀ, ਨਿੱਕਾ ਮੁੰਡਾ ਉਹਨਾਂ ਦਾ ਬਾਹਰ ਆ ਨਾ, ਉਹ ਕਿਤੇ ਆਉਂਦਾ ਹੁੰਦਾ ਆ ਵੀ ਮੇਰੇ ਆਉਣ ਤੋਂ ਪਹਿਲਾਂ ਗੱਡੀ ਲੈ ਲਓ, ਤੇ ਮੈਂ ਚੱਲ ਵੇਖ ਆਉਂਦੀ ਹਾਂ। ਅੱਛਾ ਆਹੋ ਮੈਨੂੰ ਪਤਾ ਯਾਰ, ਉਹਨਾਂ ਨੇ ਗੱਡੀ ਲੈਣੀ ਲੈਣੀ ਸੀ, 10 ਮੁੰਡੇ ਉਹਨਾਂ ਦੇ ਨੇ ਮਿਹਨਤ ਕੀਤੀ ਆ ਬਾਹਰ ਜਾ ਕੇ, ਗੱਡੀ ਤਾਂ ਬਈ ਉਹਦੀ ਬਣਦੀ ਵੀ ਆ ਲੈਣੀ। ਬਸ ਆਹ ਜਿਹੜੀ ਗੱਲ ਕਰਨ ਡਿਆ ਸੀ ਨਾ, ਸਮਝ ਲਓ ਉਹ ਹੀ ਗੱਲ ਜੇ, ਹੁਣ ਉਹਨੇ ਗੱਡੀ ਲਈ ਆ, ਉਹਦੀ ਗੱਡੀ ਵੇਖ ਕੇ ਇੱਥੇ ਕਈਆਂ ਜਾਣਿਆਂ ਨੇ ਹੋਰ ਪੂਛ ਚੁੱਕ ਲੈਣੀ ਆ, ਅਸੀਂ ਵੀ ਬਾਹਰ ਜਾਣਾ, ਅਸੀਂ ਵੀ ਜਾ ਕੇ ਗੱਡੀ ਲਵਾਂਗੇ, ਅਸੀਂ ਵੀ ਕੋਠੀ ਪਾਵਾਂਗੇ। ਓਏ ਉਹ ਇਹ ਨਹੀਂ ਵੇਂਦੇ ਜਿਹੜਾ ਬਾਹਰ ਗਿਆ ਹੁੰਦਾ ਵਾ ਉੱਥੇ ਕਿੱਦਾਂ ਧੂੰ ਨਿਕਲਦਾ ਵਾ, ਉਹ ਕਨੇਡਾ ਅਮਰੀਕਾ ਤੇ ਜਿਹੜੇ ਇੱਥੇ ਮਗਰ ਬੈਠੇ ਉਹਨਾਂ ਦਾ ਵਾ, ਉੱਥੇ ਵਾਲਾ ਤਾਂ ਵਿਚਾਰਾ ਕੰਮ ਆ ਵਾ, ਕਜਾ ਉਹ ਇੱਥੇ ਬੈਠਾ ਕਜਾ ਉੱਥੇ ਬੈਠਾ, ਬਸ ਇਹੋ ਗੱਲ ਆ। ਆਹੋ ਤੇ ਗੱਡੀਆਂ ਹੀ ਦੇਖਦੀਆਂ ਵੀ ਕਿਸੇ ਨੇ ਗੱਡੀ ਲੈ ਲਈ, ਇਹ ਨਹੀਂ ਨਾ ਪਤਾ ਵੀ ਲੈ ਕਿੱਦਾਂ ਲਈ ਆ, ਮਿਹਨਤ ਕਿੰਨੀ ਅਗਲੇ ਨੇ ਕੀਤੀ ਆ। ਚਲੋ ਜੇ ਵੇਖਿਆ ਜਾਵੇ ਨਾ ਤੇ ਇੱਕ ਪਾਸੋਂ ਦੁਨੀਆ ਵੀ ਤੇ ਔਖੀ ਆ, ਇੱਥੇ ਵਾਲੀ ਸਰਕਾਰ ਜਿਹੜੀ ਚੰਗੀਆਂ ਨੌਕਰੀਆਂ ਨਹੀਂ ਦਿੰਦੀ, ਜੇ ਲੋਕ ਬਾਹਰ ਜਾਂਦੇ ਵੀ ਆ ਨਾ, ਚਲੋ ਕੋਈ ਨਾ ਕੋਈ ਕਮਾ ਕੇ ਤੇ ਕੁਛ ਬਣਾਉਣ ਤੇ ਡਏ ਆ ਨਾ, ਫਿਰ ਇੱਥੇ ਤੇ ਇਹੋ ਹੀ ਆ ਨਾ, ਇੱਥੇ ਤੇ 10,000 ਤੋਂ ਇਲਾਵਾ ਹੋਰ ਦਿੰਦੇ ਵੀ ਨਹੀਂ ਹੈਗੇ, ਪ੍ਰਾਈਵੇਟ ਵੱਲੋਂ ਵੀ ਨਹੀਂ ਮਿਲਦਾ। ਨਹੀਂ ਬਾਹਰ ਵੀ ਤਾਂ ਹੀ ਜਾਂਦੇ ਆ, ਜੇ ਇੱਥੇ ਨੌਕਰੀ ਮਿਲੇ ਤੇ ਕੀ ਲੋੜ ਆ ਧੱਕੇ ਖਾਣ ਦੀ ਫਿਰ ਬਾਹਰ। ਭਾਬੀ ਲੈਣੀ ਕਿਉਂ ਨੀ ਗੱਡੀ, ਦੱਸ ਸਾਡੇ ਰੱਬ ਨੇ ਇਹੋ ਜੇ ਥੋੜੀ ਦਿਨ ਰੱਖਣੇ ਆ, ਰੱਬ ਸਾਡੇ ਵੀ ਦਿਨ ਮੋੜੂਗਾ, ਅਸੀਂ ਕੋਈ ਰੱਬ ਦੇ ਮਾਂ ਮਾਰੇ ਆ, ਗੱਡੀ ਬਿਲਕੁਲ ਲਵਾਂਗੇ। ਹਾਂ ਮੰਮੀ ਨੇ ਦੱਸਿਆ ਮੈਨੂੰ ਤਾਂ ਐ ਹੋਣ ਡਿਆ ਕਿ ਛੇਤੀ ਅਸੀਂ ਵੀ ਗੱਡੀ ਲੈ ਆਈਏ ਜਾਂ ਕੀ ਪਤਾ ਤੇਰੀ ਜਵਾਬ ਰੱਖਣੀ ਹੋਏ ਛੇਤੀ ਆ ਹੀ ਜਾਵੇ। ਵੇਖੋ ਗੱਡੀ ਜ਼ਰੂਰ ਲਵਾਂਗੇ, ਪਰ ਜਿੰਨਾ ਚਿਰ ਸਾਡੇ ਸਿਰ ਤੇ ਕਰਜ਼ਾ ਵਾ ਨਾ ਉਹਨਾਂ ਚਿਰ ਅਸੀਂ ਕੋਈ ਚੀਜ਼ ਨਹੀਂ ਲੈਣੀ, ਅਸੀਂ ਚੀਜ਼ ਉਹ ਲੈਣੀ ਹੈ ਜਿਹੜੀ ਚੀਜ਼ ਸਾਨੂੰ ਕਮਾਈ ਦੇਵੇ ਅਤੇ ਸਾਡਾ ਕਰਜ਼ਾ ਲੱਥੇ। ਵੇਖੋ ਜੀ ਥੱਲੇ ਆਪਣੇ ਗੱਡੀ ਹੋਵੇ ਅਤੇ ਸਿਰ 'ਤੇ ਹੋਵੇ ਕਰਜ਼ਾ, ਉਹ ਤਾਂ ਮੰਮੀ ਉੱਦਾਂ ਹੀ ਬੰਦਾ ਸੋਭਾ ਨਹੀਂ ਦਿੰਦਾ ਉਹਨੂੰ। ਚੱਲ ਕੋਈ ਨਹੀਂ, ਲੱਥ ਜਾਣੇ ਕਰਜ਼ੇ ਵੀ ਲੱਥ ਜਾਣੇ, ਗੱਡੀਆਂ ਵੀ ਲਈ ਜਾਣੀਆਂ, ਸਾਰੇ ਕੰਮ ਹੋ ਜਾਣੇ ਆ। ਫਿਰ ਇੱਦਾਂ ਕਰੋ
ਇੱਥੇ ਘਰ ਬੈਠਿਆ ਨਹੀਂ ਤੇ ਗੱਲਾਂ ਨਾਲ ਨਹੀਂ ਕੰਮ ਹੋਣੇ, ਕੋਈ ਆਪਣਾ ਹੋਰ ਕੰਮ ਲੱਭੋ। ਪੈਲੀ ਦੇ ਸਿਰ 'ਤੇ ਹੀ ਨਾ ਨਾ ਤੁਸੀਂ ਵੇਖੋ ਫਿਰ ਇਹੋ ਜਿਹੇ ਸੁਪਨੇ। ਸਹੀ ਗੱਲ ਆ ਵੀਰ ਭਾਬੀ ਦੀ, ਘਰੋਂ ਬਾਹਰ ਨਿਕਲਣ ਤੋਂ ਬਗੈਰ ਨਹੀਂ ਉਹ ਸਰਨਾ। ਯਾਰ ਸਹਿਮਤ ਹਾਂ ਮੈਂ ਵਿੱਕੀ ਤੇਰੀ ਗੱਲ ਦੇ ਨਾਲ, ਪਰ ਪਤਾ ਉਹੋ ਹੀ ਗੱਲ ਹੋ ਗਈ ਨਾ ਫਿਰ, ਬਾਹਰ ਜਾਣ ਜੋਗਾ ਆਪਣੇ ਕੋਲ ਪੈਸਾ ਹੈ ਨਹੀਂ ਆ, ਭਰਤੀਆਂ ਦਾ ਕੋਈ ਪਤਾ ਨਹੀਂ ਆ, ਅਤੇ ਇੱਥੇ ਕੰਮ ਦਾ ਤੈਨੂੰ ਹਿਸਾਬ ਕਿਤਾਬ ਪਤਾ ਹੀ ਆ, 10-12 ਹਜ਼ਾਰ ਰੁਪਈਆ ਕੀ ਬਣੂਗਾ ਉਹਦੇ ਨਾਲ। ਬਾਹਰ ਅੰਦਰ ਇਹ ਨਹੀਂ ਅਸੀਂ ਕਹਿਣ ਦੇ ਕਿ ਤੁਸੀਂ ਵੀ ਬਾਹਰ ਦੇ ਮੁਲਕ ਚਲ ਜਾਓ, ਮੈਂ ਤਾਂ ਇਹ ਕਹਿਣ ਦੀ ਆ ਵੀ ਕੋਈ ਲਾਗੇ ਬੰਨੇ ਕਿਤੇ ਹੋਰ ਕਿਤੇ ਕੰਪਨੀ ਕੁੰਪਨੀ 'ਚ ਕੰਮ ਵੇਖ ਲਓ। ਦਿੱਲੀ ਬੰਬੇ ਵੱਲ ਕਿੰਨੀਆਂ ਕੰਪਨੀਆਂ ਵਾ, ਪੈਸੇ ਵੀ ਚੰਗੇ ਦਿੰਦੀਆਂ ਵੀਰ। ਚਲ ਕੋਈ ਨਹੀਂ ਫਿਰ ਮੈਂ ਕਰਦਾ ਵਾਂ ਪਤਾ, ਕਈ ਹੈਗੇ ਆ ਮੁੰਡੇ ਆ ਉਹ, ਮੈਂ ਉਹਨਾਂ ਨਾਲ ਗੱਲਬਾਤ ਕਰਦਾ ਵਾਂ, ਸ਼ਾਇਦ ਕਿਤੇ ਨਹੁੰ ਆੜੀ ਜਾਵੇ। ਠੀਕ ਆ। ਕੀ ਗੱਲ ਆ ਭਾਅ ਜੀ, ਕਰੋ ਕੋਈ ਗੱਲਬਾਤ ਕਿ ਅੱਖਾਂ ਹੀ ਮਿਲੀ ਜਾਣੀਆਂ ਅੱਜ। ਉਹ ਅੱਖਾਂ ਕਾਹਦੀਆਂ ਮਿਲਣੀਆਂ ਭਰਾਵਾ, ਰਾਤ ਡਿਊਟੀ ਲਾ ਕੇ ਆਇਆ ਵਾਂ, ਰਾਤ ਦੀ ਡਿਊਟੀ ਹੋ ਗਈ ਹੈ, ਘਰ ਆਇਆ ਵਾਂ, ਆਉਂਦਾ ਨੂੰ ਇਹ ਮੈਡਮ ਤਿਆਰ ਹੋਈ ਹੈ, ਇਹ ਆਉਂਦੀ ਪਿੰਡ ਜਾਣਾ, ਹੁਣ ਇਹਦੀ ਡਿਊਟੀ ਕਰਨੀ ਪੈਣੀ ਹੈ, ਉਹ ਸਰਕਾਰ ਤਾਂ ਛੱਡ ਦੂਗੀ, ਪਰ ਇਹ ਕਿੱਥੋਂ ਛੱਡਦੀ ਹੈ, ਮੈਂ ਤਾਂ ਨਾਲ ਆ ਗਿਆ। ਕੋਈ ਗੱਲ ਨਹੀਂ ਭਾਅ ਜੀ, ਤੁਸੀਂ ਆਪਣੇ ਵਾਲੀ ਡਿਊਟੀ ਵਿੱਚ ਤਾਂ ਫਰਲੋ ਮਾਰ ਵੀ ਲਓਗੇ ਨਾ ਅਤੇ ਉਹ ਚੱਲ ਜਾਣੀ, ਪਰ ਜੇ ਇੱਧਰ ਫਰਲੋ ਮਾਰਨ ਦੀ ਕੋਸ਼ਿਸ਼ ਕੀਤੀ ਨਾ ਤਾਂ ਪਤਾ ਹੀ ਆ ਤੁਹਾਨੂੰ ਇੱਧਰ ਕਾਨੂੰਨ ਕਿੰਨਾ ਸਖਤ ਆ। ਕੋਈ ਨੀ, ਕਰ ਲਾ ਮਖੌਲ ਜਿੰਨੇ ਕਰਨੇ ਆ, ਜਦੋਂ ਤੇਰੇ ਵਾਲੀ ਆਏਗੀ ਨਾ ਫਿਰ ਪਤਾ ਲੱਗੂਗਾ ਵੀ ਕਾਨੂੰਨ ਸਖਤ ਹੁੰਦੇ ਆ ਕਿ ਨਹੀਂ। ਬਿਲਕੁਲ ਸਹੀ ਗੱਲ ਕੀਤੀ ਓ ਤੂੰ ਜੀਤਾ, ਆਹ ਗੱਲ ਬਿਲਕੁਲ ਪੱਕੀ ਆ ਤੇਰੀ। ਓ ਨਾ ਨਾ ਵੀਰ, ਤੁਸੀਂ ਦੋਵੇਂ ਡਰਦੇ ਹੋ ਗਏ ਆਪਣੀਆਂ ਸਰਕਾਰਾਂ ਕੋਲੋਂ, ਇੱਧਰ ਤੇ ਆਪਣੀ ਸਰਕਾਰ ਹੋਣੀ ਆ, ਵੇਖ ਲਿਓ ਤੁਸੀਂ। ਅਸੀਂ ਵੀ ਪਹਿਲਾਂ ਇੱਦਾਂ ਕਹਿੰਦੇ ਹੁੰਦੇ ਸੀ, ਇਹ ਤੇ ਸਰਕਾਰ ਬਣੂ ਤੇ ਪਤਾ ਲੱਗੂ ਫਿਰ, ਵੇਖ ਲਿਓ। ਆਹ ਗੱਲ ਕੀਤੀ ਪੱਕੀ। ਚਲੋ ਭਾਜੀ ਮਜ਼ਾਕ ਬਥੇਰਾ ਹੋ ਗਿਆ, ਏਦਾਂ ਕਰੋ ਤੁਹਾਨੂੰ ਵਾਕਿਆ ਆਰਾਮ ਕਰਨ ਦੀ ਜ਼ਰੂਰਤ ਵਾ, ਤੇ ਜਾਓ ਤੁਸੀਂ ਅੰਦਰ ਜਾ ਕੇ ਲੰਮੇ ਪੈ ਜਾਓ। ਮੈਂ ਨਾ ਬੈਠਦੇ ਆ ਘੜੀ ਹੋਰ। ਓਹੋ, ਫਿਰ ਜਾਂਦਿਆਂ ਜਾਂਦਿਆਂ ਝੋਕਾਂ ਲੱਗਣਗੀਆਂ, ਐਵੇਂ ਭੈਣ ਸਾਡੀ ਸੁੱਟੋਗੇ ਕਿਤੇ, ਸੱਟਾਂ ਪੇਟਾਂ ਲੱਗਣਗੀਆਂ, ਨਾਲ ਸਫ਼ਰ ਵੀ ਦੂਰ ਦਾ ਫਿਰ ਥਕਾਵਟ। ਚਲ ਠੀਕ ਆ, ਆਹ ਪੈ ਜਾਓ ਲੰਮੇ ਤੁਸੀਂ, ਆ ਜਾਓ ਮੰਮੀ ਇੱਥੇ ਆ ਜਾਓ ਤੁਸੀਂ। ਮੰਮੀ ਦਾ ਦੂਰੀ ਬੜਾ ਬੈਠੇ ਆ ਤੇ ਰੋਟੀ ਤਿਆਰ ਹੋ ਗਈ ਲੈ ਆ। ਉਹ ਰਾਤ ਦੇ ਡਿਊਟੀ ਕਰਕੇ ਥੱਕੇ ਸੀ ਤਾਂ ਕਰਕੇ ਅਸੀਂ ਆਖਿਆ ਵੀ ਚੱਲ ਘੜੀ ਰੈਸਟ ਕਰ ਲਓ, ਤੇ ਜਦੋਂ ਜਾਣਾ ਵਾ ਨਾ ਉੱਠਣਗੇ ਤੇ ਫਿਰ ਰੋਟੀ ਖਾ ਲਾਂਗੇ। ਆ ਜਾਓ ਬਹਿ ਜਾਓ ਇੱਥੇ ਗੱਲਾਂ ਕਰਦੇ ਆ। ਨਾ ਹੋ ਜਾਓ ਮੰਮੀ ਉੱਧਰ ਬਹਿਣਗੇ। ਅੱਛਾ ਰੋਟੀ ਤੇ ਫਿਰ ਤੁਸੀਂ ਹੁਣ ਖਾਣੀ ਨਹੀਂ ਆ, ਫਿਰ ਹੁਣ ਤੁਹਾਡੀ ਕੀ ਸੇਵਾ ਕਰੀਏ ਬੀਬੀ ਜੀ। ਸੇਵਾ ਤਾਂ ਇੱਕ ਹੈਗੀ ਸੰਦੀਪ, ਦੱਸੋ ਪਰ ਟਾਈਮ ਹੈਗਾ ਸੇਵਾ ਕਰਨ ਜੋਗਾ? ਮੈਂ ਨਹੀਂ, ਹੁਕਮ ਕਰੋ, ਤੁਹਾਡੇ ਲਈ ਤਾਂ ਟਾਈਮ ਹੀ ਟਾਈਮ ਆ, ਜਾਨ ਵੀ ਹਾਜ਼ਰ ਆ। ਚਲੋ ਠੀਕ ਆ, ਮੈਂ ਨਾ ਸੂਟ ਲਿਆਂਦੇ ਗਰਮੀਆਂ ਦੇ 4 ਕ। ਅੱਛਾ, ਤੇ ਉਹ ਸੀਨੇ ਆ, ਤੇ ਉਹ ਐਰਕਾਂ ਸੀਂਦੀ, ਤੇ ਫਿਰ ਮੈਂ ਅਗਲੀ ਵਾਰ ਨੂੰ ਆਵਾਂਗੀ ਤੇ ਮੈਂ ਲੈ ਜਾਵਾਂਗੀ। ਸੀਂ ਦਾਂਗੇ ਜੀ। ਅੱਛਾ ਬਸ ਇਹੋ ਹੀ ਸੇਵਾ, ਹੋਰ ਕੁਛ ਨਹੀਂ। ਠੀਕ ਆ, ਕੋਈ ਨਹੀਂ। ਤੇ ਨਾਲੇ ਵੀਰ ਤੁਹਾਨੂੰ ਪੁੱਛਣਾ ਸੀ ਮੈਂ ਵੀ ਆਉਂਦੀ ਹਾਂ ਤੇ ਆਉਂਦੇ ਆਉਂਦਾ ਵੇਖਿਆ ਤੇ ਓਦਾਂ ਹੀ ਖੂਹ ਪਿਆ ਵਾ, ਤੇ ਸਮਰਸੀਬਲ ਨਹੀਂ ਕਰਾਇਆ ਐਰਕਾਂ? ਉਹ ਭੈਣ ਸਾਨੂੰ ਤੇਰੇ ਵਾਂਗੂ ਮਹੀਨੇ ਬੱਝੀ ਤਨਖਾਹ ਨਹੀਂ ਨਾ ਆਉਂਦੀ, ਅਸੀਂ ਤਾਂ ਛੇ ਛਮਾਂ ਹੀ ਵੇਖਣਾ ਹੁੰਦਾ ਵਾ, ਬਸ ਇਸ ਕਰਕੇ ਨਹੀਂ ਗੱਲ ਬਣੀ। ਆੜਤੀਆ ਲਗਾਏ ਅਸੀਂ, ਆੜਤੀਆ ਕਹਿੰਦਾ ਵੀ ਜਿੰਨਾ ਚਿਰ ਤੱਕ ਐਰਕੀ ਤੁਸੀਂ ਫਸਲ ਨਹੀਂ ਲੈ ਕੇ ਆਉਂਦੇ ਉਨਾ ਚਿਰ ਤੱਕ ਮੈਂ ਕੋਈ ਐਡਵਾਂਸ ਪੈਸਾ ਨਹੀਂ ਦੇਣਾ, ਪਹਿਲਾਂ ਪਿਛਲਾ ਹਿਸਾਬ ਕਿਤਾਬ ਪੂਰਾ ਕਰੋ ਫਿਰ ਕੋਈ ਨਵੇਂ ਦੀ ਗੱਲ ਕਰਾਂਗੇ। ਤੇ ਫਿਰ ਅਸੀਂ ਹੁਣ ਇਹ ਹਿਸਾਬ ਲਾਇਆ ਕਿ ਜੇ ਅਸੀਂ ਫਸਲ ਦੇ ਪੈਸੇ ਆ ਤਾਂ ਆਪਣਾ ਸਮਰਸੀਬਲ ਕਰਾਉਣ ਲੱਗੇ ਤਾਂ ਉਦੋਂ ਨੂੰ ਆਪਾਂ ਲੇਟ ਹੋ ਜਾਣਾ ਵਾ, ਇਸ ਕਰਕੇ ਅਸੀਂ ਕਿਹਾ ਵੀ ਐਰਕੀ ਟਾਈਮ ਕੱਢ ਲੈਂਦੇ ਹਾਂ, ਹੁਣ ਅਗਲੀ ਵਾਰੀ ਕਰਵਾ ਲਾਂਗੇ। ਅੱਗੇ ਤੋਂ ਤਾਂ ਵਿਆਜੀ ਫੜ ਫੜ ਕੇ ਬੜੇ ਕੰਮ ਸਵਾਰੇ ਆ, ਪਰ ਐਰਕਾਂ ਉਹ ਕਹਿੰਦਾ ਕਿ ਪਿਛਲਾ ਸਾਰਾ ਹਿਸਾਬ ਕਿਤਾਬ ਜਿਹੜਾ ਉਹ ਕਲੀਅਰ ਕਰਨਾ ਆਪਾਂ, ਤਾਂ ਕਰਕੇ ਆਹ ਕੰਮ ਰਹਿ ਗਿਆ ਭੈਣ। ਵੀਰ ਪਿਛਲੀ ਵਾਰ ਵੀ ਪਾਣੀ ਖੋਣੋ ਝੋਨੇ ਦਾ ਝਾੜ ਘੱਟ ਨਿਕਲਿਆ ਤੇ ਐਰਕਾਂ ਤੇ ਪਾਣੀ ਹੋਰ ਡੂੰਘਾ ਹੋ ਗਿਆ ਤੇ ਫਸਲ ਫਿਰ ਹੋਰ ਘੱਟ ਨਿਕਲੇਗੀ ਐਰਕਾਂ ਵੀ।
ਨੀਤੀ ਇਹ ਨਾ ਫਿਕਰ ਕਰ, ਜੋ ਕਿਸਮਤ ਚ ਲਿਖਿਆ ਉਹ ਮਿਲ ਹੀ ਜਾਣਾ। ਮੰਮੀ ਇੱਦਾਂ ਨੀ ਕਿਸਮਤ ਚ ਮਿਲਦਾ, ਜਿੰਨ ਚਿਰ ਆਪ ਨਾ ਕਿਸਮਤ ਬਣਾਈ ਹੈ ਆਪਣੇ ਹੱਥੀਂ ਆਪ ਕਿਸਮਤ ਬਣਾਉਣੀ ਪੈਂਦੀ ਆ। ਜਿੰਨੇ ਪੈਸੇ ਲੱਗਣੇ ਆ ਤੇ ਸਾਨੂੰ ਦੱਸੋ ਅਸੀਂ ਦਿੰਨੇ ਆ। ਭੈਣ ਭਰਾ ਕਿਹੜੇ ਕੰਮ ਨੂੰ ਹੁੰਦੇ ਆ, ਇਹੋ ਦੁੱਖ ਸੁੱਖ ਵਿੱਚ ਕੰਮ ਉਹਨੂੰ ਹੁੰਦੇ ਆ ਨਾ। ਤੁਸੀਂ ਕੋਈ ਗੱਲ ਨੀ, ਜਦੋਂ ਝਾੜ ਵਧੀਆ ਨਿਕਲੇਗਾ ਤੇ ਪੈਸੇ ਮੋੜ ਦਿਓ ਬੇਸ਼ੱਕ। ਨਾ ਨਾ ਦੀਦੀ, ਸਾਨੂੰ ਤੇ ਪਹਿਲਾਂ ਹੀ ਬੜੀ ਸ਼ਰਮ ਆਉਂਦੀ ਆ, ਥੋੜੀਆਂ ਤੁਸੀਂ ਸਾਡੀਆਂ ਮਤਾਂ ਕੀਤੀਆਂ ਵਾ, ਆਪਾਂ ਅੱਜ ਕੀ ਸੋਚਣਗੇ ਵੀ ਆਏ ਦਿਨ ਇਹਨਾਂ ਨੂੰ ਪੈਸਿਆਂ ਦੀ ਲੋੜ ਹੀ ਪਈ ਰਹਿੰਦੀ ਆ। ਕੋਈ ਗੱਲ ਨੀ ਆ, ਆਪੇ ਔਖ ਸੁੱਖ ਕਰਕੇ ਤੇ ਹੋ ਜੂਗਾ। ਲੈ ਸੰਦੀਪ, ਹੱਦ ਕਰਨ ਦੀ ਹੈ, ਕਿੱਦਾਂ ਦੀ ਗੱਲ ਕਰ ਛੜੀ ਹੈ, ਅਸੀਂ ਕੋਈ ਬਗਾਨੇ ਆ? ਸ਼ਰਮ ਬੜੀ ਮਾਰਦੀ ਆ। ਸ਼ਰਮ ਕਾਹਦੀ ਇਸ ਗੱਲ ਦੀ, ਹੋਰ ਕੀ ਆ, ਬਾਰ ਬਾਰ ਪੈਸੇ ਮੰਗਣ ਨਾਲ ਇੱਜ਼ਤ ਹੀ ਘੱਟਦੀ ਬੰਦੇ ਦੀ। ਨਹੀਂ ਕੋਈ ਸ਼ਰਮ ਨੀ ਗੀ, ਤੁਸੀਂ ਪੈਸੇ ਲਓ ਉਹਨਾਂ ਕੋਲ ਤੇ ਆਪਣਾ ਕੰਮ ਕਰ ਲਓ, ਫਸਲ ਵਧੀਆ ਹੋ ਜਾਣੀ ਆ ਤੇ ਪੈਸੇ ਮੋੜ ਦਿਓ। ਉਹ ਤੇ ਮੰਮੀ ਤੁਹਾਡੀ ਗੱਲ ਠੀਕ ਆ, ਪਰ ਭਾਜੀ ਕੀ ਸੋਚਣਗੇ ਵੀ ਜੇ ਚਾਰ ਪੈਸੇ ਉਹ ਕਮਾਉਂਦੇ ਆ ਤੇ ਮੈਂ ਇਹਨਾਂ ਵਾਸਤੇ ਕਮਾਉਣਾ ਵਾ ਵੀ ਜਦੋਂ ਨਹੀਂ ਉਦੋਂ ਹੀ ਮਰਜ਼ੀ ਨਹੀਂ ਮੂੰਹ ਚੁੱਕ ਕੇ ਕਹਿ ਦਿੰਦੇ ਇੰਨੇ ਪੈਸੇ ਦੇ ਦਿਓ। ਹਾਂ ਗੱਲ ਤੁਸੀਂ ਸੋਚਦੇ ਹੋ ਸੰਦੀਪ, ਉਹਨਾਂ ਨੇ ਕਦੀ ਨਹੀਂ ਇਹੋ ਜਿਹੀ ਗੱਲ ਸੋਚੀ, ਉਹ ਤੇ ਆਪ ਅੱਗੇ ਹੋ ਕੇ ਸਾਰਿਆਂ ਦੀ ਹੈਲਪ ਕਰਦੇ ਆ। ਤੁਹਾਨੂੰ ਲੱਗਾ ਕਦੀ ਕਿਸੇ ਗੱਲੋਂ ਵੀ ਉਹਨੇ ਜਵਾਈਆਂ ਵਾਲੀ ਆਕੜ ਕੀਤੀ ਹੋਏ? ਉਹ ਭੈਣ ਉਹ ਤਾਂ ਗੱਲ ਤੇਰੀ ਸਹੀ ਆ, ਇੱਦਾਂ ਦਾ ਤਾਂ ਕਦੀ ਉਹਨਾਂ ਨੇ ਸਾਡੇ ਨਾਲ ਨਹੀਂ ਕੀਤਾ ਕਿ ਜਵਾਈਆਂ ਵਾਲੀ ਆਕੜ ਵਿਖਾ ਲਈ ਹੋਵੇ। ਸਹੀ ਗੱਲ ਆ, ਉਹਨਾਂ ਨੇ ਪੈਰ ਕਦੀ ਪਛਾਣ ਨਹੀਂ ਪਾਇਆ। ਪਰ ਬਸ ਫਿਰ ਦੱਸੋ ਕਿੰਨੇ ਪੈਸੇ ਲੱਗਣੇ ਆ ਤੇ ਆਪਣੀ ਨਵੀਂ ਮੋਟਰ ਲਵਾਓ ਤੇ ਕੰਮ ਚਲਾਓ ਆਪਣਾ। ਚੱਲ ਫਿਰ ਭੈਣ, ਇੰਨਾ ਜ਼ੋਰ ਲਾਉਣ ਡੀ ਆ ਤੇ ਪੈਸੇ ਲੈ ਲੈਂਦੇ ਆ, ਅੰਨਾ ਕੀ ਭਾਲੇ ਦੋ ਖੀਆਂ। ਪਰ ਵੀਰ, ਮੋਟਰ ਲਵਾ ਕੇ ਜਿਹੜਾ ਐਰਕਾਂ ਝੋਨਾ ਲਾਉਣਾ, ਆਹ ਪੈਸੇ ਜਿਹੜੇ ਮੋਟਰ ਵਾਸਤੇ ਲੈਣੇ ਆ, ਝੋਨੇ ਹੋਏ ਭੈਣ ਨੂੰ ਮੋੜ ਦੇਣੇ ਆ, ਠੀਕ ਆ? ਬਿਲਕੁਲ, ਇਹ ਤਾਂ ਗੱਲ ਹੈ ਵਾ, ਪਰ ਮੇਰਾ ਮਨ ਨਹੀਂ ਮੰਨਦਾ। ਪਰ ਹੁਣ ਇੰਨਾ ਜ਼ੋਰ ਲਾਈ ਜਾਣ ਡੀ, ਫਿਰ ਨਹੀਂ ਟਿਕਣ ਡੇ ਇਹਨਾਂ ਦੀ ਜੇਬ ਦੇ ਵਿੱਚ, ਲੈ ਲੈਂਦੇ ਆ। ਚੱਲ ਕੋਈ ਗੱਲ ਨਹੀਂ, ਅੱਗੇ ਇੰਨੀ ਹੈਲਪ ਕੀਤੀ ਆ, ਉੱਥੇ ਥੋੜ੍ਹੀ ਜਿਹੀ ਹੋਰ ਸਹੀ। ਹੋਰ ਤੁਹਾਡਾ ਹੀ ਭਲਾ ਸੋਚਣ ਡਈ ਆ, ਉਹ ਤਾਂ ਤੁਸੀਂ ਉਹਨੂੰ ਵਿਚਾਰੀ ਨੂੰ ਮਜ਼ਾਕ ਕਰਨ ਡੇ ਜੀ। ਉਹ ਨਹੀਂ ਮਜ਼ਾਕ, ਅਸੀਂ ਕਿੱਥੇ ਕਰਦੇ ਆ ਦੱਸ, ਨਾਲੇ ਮਜ਼ਾਕ ਆਪਣਿਆਂ ਨੂੰ ਹੁੰਦੇ ਆ, ਬਗਾਨਾ ਸੁਣਦਾ ਕੋਈ ਮਜ਼ਾਕ? ਹੋਰ ਦੁੱਖ ਵੀ ਤੇ ਆਪਣੀ ਭੈਣ ਨੂੰ ਹੀ ਲੱਗਣ ਡਿਆ ਨਾ ਕਿ ਮੇਰੇ ਭਰਾਵਾਂ ਦੀ ਫਸਲ ਵੱਧ ਹੋਵੇ। ਅਸੀਂ ਤੇ ਇਹ ਕਹਿੰਦੇ ਆ ਕਿ ਇੱਦਾਂ ਦੀ ਭੈਣ ਰੱਬ ਸਾਰਿਆਂ ਨੂੰ ਦਵੇ ਹੈਲਪਾਂ ਕਰਨ ਵਾਲੀ। ਸਹੀ ਗੱਲ ਆ ਵੀ, ਭੈਣ ਤੇ ਸਾਰਿਆਂ ਨੂੰ ਰੱਬ ਇੱਦਾਂ ਦੀ ਦਵੇ, ਪਰ ਤੁਹਾਡੀ ਭੈਣ ਵਰਗੀ ਕੋਈ ਭੈਣ ਨਹੀਂ ਜੇ ਹੋਣੀ ਤੇ ਲੱਗ ਜਾਓ ਪੁੱਤ। ਪਤਾ ਜਿੱਦਣ ਭੈਣ ਨੇ ਕਿਤੇ ਮੰਗ ਮੰਗ ਲਈ ਤੁਹਾਡੇ ਕੋਲ ਵੀ ਭਰਾ ਆਪਣਾ ਕੀ ਫਿਰ ਕਰਦੇ ਆ ਭੈਣ ਵਾਸਤੇ? ਕੋਈ ਗੱਲ ਨਹੀਂ ਮੰਮੀ, ਤੁਸੀਂ ਆਹ ਗੱਲ ਦੀ ਫਿਕਰ ਨਾ ਕਰੋ, ਆ ਲੈਣ ਦਿਓ ਸਾਡੇ ਦਿਨ, ਭੈਣ ਦਾ ਘਰ ਭਰ ਦਾਂਗੇ। ਨਹੀਂ ਫਿਕਰ ਤਾਂ ਨਹੀਂ ਮੈਂ ਕਰਦੀ, ਮੈਂ ਗੱਲ ਹੀ ਕਰਨ ਡਈ ਹਾਂ। ਜੇ ਅਸੀਂ ਅੱਜ ਮਦਦਾਂ ਲੈਣ ਡੇ ਆ ਨਾ ਤਾਂ ਕੱਲ੍ਹ ਨੂੰ ਅਸੀਂ ਦੇਣੀਆਂ ਵੀ ਆ, ਆਹ ਗੱਲ ਨਾ ਸੋਚੋ ਤੁਸੀਂ ਕਿ ਅਸੀਂ ਭੈਣ ਦਾ ਸਾਥ ਛੱਡ ਦਾਂਗੇ। ਚੱਲ ਠੀਕ ਆ ਜੀ, ਤਾਂ ਚੇਤੇ ਰੱਖਣੀ ਉਹ ਆਹ ਗੱਲ। ਕੋਈ ਨੀ ਕੋਈ ਨੀ, ਅਸੀਂ ਤੇ ਇਹ ਕਹਿੰਦੇ ਸੁੱਖ ਮੰਗਦੀਆਂ ਫਿਰ ਅਸੀਂ ਤੇ ਇਹ ਕਹਿੰਦੇ ਮੋੜ ਬਾਅਦ ਚ ਲਿਓ।